सिख पंजाब दे विकास संबंधी अते देश पंजाब दी लोक भलाई संबंधी कीती गई जिला पद्धरी मीटिंग जी सिंघा प्रेस न्यूज संचालक जस धुनावाला सरदारा सिंह सभरा अते गोबिंद सिंह मान सरहाली कलां वल्लों मिली जानकारी मुताबिक पत्रकार जसबीर सिंह दी रिपोर्ट उन्हां दस्या कि जिला तरन तारण रसूलपुर नहरा पट्टी मोड़ ते पैंदे गुरद्वारा बाबा बस्ता सिंह अते बाबा करतार सिंह जी दे दरबार ते हाजर महापुरख बाबा प्रीतपाल सिंह जी दी देख रेख हेठ श्रोमणी गुरुद्वारा प्रबंधक कमेटी वोटा संबंधित करवाई गई जिला पद्धरी मीटिंग उन्हां दस्या कि यह मीटिंगां पंजाब दे वख-वख जिलियां च करवाईयां जा रहियां हन इसे तरह ही पंजाब दे हर पिंड गलियां मुहल्लियां कूचियां च करवाईयां जाणियां चाहीदियां हन तां कि साडे पंजाब दे लोकां नूं पता लग सके कि श्रोमणी गुरुद्वारा प्रबंधक बनाउण लई साडी वोट बनी है कि नहीं बनी जेकर नहीं बनी तां बनाउणी बहुत जरूरी है। उन्हां यह भी दस्या कि दशमेश पिता धन धन श्री गुरु गोबिंद सिंह महाराज जी पंजाब देश लई ही नहीं पूरी दुनिया लई हक सच दे धर्म नूं फैलाउण लई पंच प्रधान विधान सारी दुनिया लई बना के गए हन। इस लई पंजाब दे हर पिंड विच पंच प्रधानगी कमेटी इस समय बनाउणी बहुत जरूरी है क्योंकि साडे हक सच धर्म नूं अखौती मुहतबरा तों बचा के सच्चे सच्चे मुहतबर लियांदे जाण तां कि साडे पंजाब दे हर नागरिक अंदर यह जागरूकता आ सके ते आउणी भी बहुत जरूरी है। यह जागरूकता तां ही आ सकती है जेकर हर पिंड दी संगत पंज प्रधानगी पंज प्यारियां दे रूप च खुद आप करे यह सब तां ही हो सकता है क्योंकि सच्चे सच्चे लोक लियाउण लई संगत तों वध के कोई नहीं जाणदा। गुरु ग्रंथ गुरु बाणी दे ओट आसरा सदका असीं आपणे यह प्रबंध करने शुरू कर दित्ते हन। पंजाब जिला हर नगर दी गुरु प्यारी साध संगत जी पर जोर अपील हाथ जोड़ बेनती है श्रोमणी गुरुद्वारा प्रबंधक कमेटी इलेक्शन तो पहला यह सब प्रबंध किए जान ताकि पंजाब देश की मनुखता लई चंगे मोहतबार अगे लियांदे जान। दस रहे हैं जथेदार अमरीक सिंह अते उहना नाल खड़ी होर भी मोहतबार संगत पत्रकार जसबीर सिंह की रिपोर्ट वेखो वीडियो अते तस्वीरां च चैनल सहयोगी सज्जन सरदार सरवण सिंह फौजी समाज सेवी चोहला साहिब सरबजीत सिंह साबी खुशी जनरल स्टोर चोहला साहिब गोबिंद सिंह मान सरहाली कलां सरदार केवल सिंह फौजी किरतवाल। सिख पंजाब दे विकास संबंधी अते देश पंजाब दी लोक भलाई संबंधी कीती गई जिला पद्धरी मीटिंग जी सिंघा प्रेस न्यूज संचालक जस धुनावाला सरदारा सिंह सभरा अते गोबिंद सिंह मान सरहाली कलां वल्लों मिली जानकारी मुताबिक पत्रकार जसबीर सिंह दी रिपोर्ट उन्हां दस्या कि जिला तरन तारण रसूलपुर नहरा पट्टी मोड़ ते पैंदे गुरद्वारा बाबा बस्ता सिंह अते बाबा करतार सिंह जी दे दरबार ते हाजर महापुरख बाबा प्रीतपाल सिंह जी दी देख रेख हेठ श्रोमणी गुरुद्वारा प्रबंधक कमेटी वोटा संबंधित करवाई गई जिला पद्धरी मीटिंग उन्हां दस्या कि यह मीटिंगां पंजाब दे वख-वख जिलियां च करवाईयां जा रहियां हन इसे तरह ही पंजाब दे हर पिंड गलियां मुहल्लियां कूचियां च करवाईयां जाणियां चाहीदियां हन तां कि साडे पंजाब दे लोकां नूं पता लग सके कि श्रोमणी गुरुद्वारा प्रबंधक बनाउण लई साडी वोट बनी है कि नहीं बनी जेकर नहीं बनी तां बनाउणी बहुत जरूरी है। उन्हां यह भी दस्या कि दशमेश पिता धन धन श्री गुरु गोबिंद सिंह महाराज जी पंजाब देश लई ही नहीं पूरी दुनिया लई हक सच दे धर्म नूं फैलाउण लई पंच प्रधान विधान सारी दुनिया लई बना के गए हन। इस लई पंजाब दे हर पिंड विच पंच प्रधानगी कमेटी इस समय बनाउणी बहुत जरूरी है क्योंकि साडे हक सच धर्म नूं अखौती मुहतबरा तों बचा के सच्चे सच्चे मुहतबर लियांदे जाण तां कि साडे पंजाब दे हर नागरिक अंदर यह जागरूकता आ सके ते आउणी भी बहुत जरूरी है। यह जागरूकता तां ही आ सकती है जेकर हर पिंड दी संगत पंज प्रधानगी पंज प्यारियां दे रूप च खुद आप करे यह सब तां ही हो सकता है क्योंकि सच्चे सुच्चे लोक लियाउण लई संगत तों वध के कोई नहीं जाणदा। गुरु ग्रंथ गुरु बाणी दे ओट आसरा सदका असीं आपणे यह प्रबंध करने शुरू कर दित्ते हन। पंजाब जिला हर नगर दी गुरु प्यारी साध संगत जी पर जोर अपील हाथ जोड़ बेनती है श्रोमणी गुरुद्वारा प्रबंधक कमेटी इलेक्शन तो
ਪਹਿਲਾਂ ਇਹ ਸਭ ਪ੍ਰਬੰਧ ਕੀਤੇ ਜਾਣ ਤਾਂ ਕਿ ਪੰਜਾਬ ਦੇਸ਼ ਦੀ ਮਨੁੱਖਤਾ ਲਈ ਚੰਗੇ ਮੋਹਤਬਾਰ ਅੱਗੇ ਲਿਆਂਦੇ ਜਾਣ। ਦੱਸ ਰਹੇ ਹਨ ਜਥੇਦਾਰ ਅਮਰੀਕ ਸਿੰਘ ਅਤੇ ਉਹਨਾਂ ਨਾਲ ਖੜੀ ਹੋਰ ਵੀ ਮੋਹਤਬਾਰ ਸੰਗਤ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਿਹਾਲੀ ਕਲਾਂ, ਸਰਦਾਰ ਕੇਵਲ ਸਿੰਘ ਫੌਜੀ ਕਿਰਤਵਾਲ। ਜਥੇਦਾਰ ਅਮਰੀਕ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ, ਆਪ ਜੀ ਜੀ ਸਿੰਘ ਟੀ ਵੀ 'ਤੇ ਵਿਚਾਰਦੇ ਰਹੇ ਜੋ। ਅੱਜ ਮੈਂ ਦੇਖ ਰਿਹਾ ਕਿ ਸਿੱਖ ਸੰਗਤਾਂ ਬੜੀਆਂ ਇਕੱਠੀਆਂ ਹੋਈਆਂ ਬਾਬਾ ਜੀ ਦਰਬਾਰ 'ਤੇ। ਇਹ ਕਾਹਦੇ ਵਾਸਤੇ ਇਕੱਠ ਕੀਤਾ ਗਿਆ ਅੱਜ ਸੰਗਤਾਂ ਦਾ? ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਦਸਾਂ ਪਾਤਸ਼ਾਹਾਂ ਦੀ ਜੋਤ ਸੀ, ਜਦੋਂ ਦੀ ਗੁਰੂ ਨਾਨਕ ਪਾਤਸ਼ਾਹ ਜੀ ਉਹ ਜੋਤ ਆਈ ਹੈ, ਉਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਜੋਤ ਅੱਜ ਸਾਰੇ ਸੰਸਾਰ ਦਾ ਭਲਾ ਕਰ ਰਹੀ ਹੈ। ਜੋ ਵਿਧਾਨ ਸਾਨੂੰ ਸਾਰੇ ਸੰਸਾਰ ਨੂੰ ਜੀ ਸਤਿਗੁਰਾਂ ਨੇ ਦਿੱਤਾ, ਉਹ ਪੰਜ ਪ੍ਰਧਾਨੀ ਵਿਧਾਨ ਸੀਗਾ। ਜਦੋਂ ਸਮੇਂ ਦੀਆਂ ਹਕੂਮਤਾਂ ਨੇ ਇੰਤਹਾ ਕਰ ਦਿੱਤੀ, ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ। ਸਮੇਂ ਦੀਆਂ ਹਕੂਮਤਾਂ ਨੇ ਅਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਜਦੋਂ ਮਾਝਾ ਮਾਲਵਾ ਦੁਆਬਾ ਤੋਂ ਸਾਰੇ ਪੰਜਾਬ ਤੋਂ 500 ਸਿੰਘਾਂ ਦਾ ਜਥਾ ਸਤਿਗੁਰਾਂ ਕੋਲ ਇਕੱਤਰ ਹੋਇਆ, ਫਿਰ ਸਤਿਗੁਰਾਂ ਨੇ ਪੰਜ ਸਿੰਘਾਂ ਦੀ ਚੋਣ ਕੀਤੀ। ਭਾਈ ਪੁਰਾਣਾ, ਭਾਈ ਪਰਾਗਾ ਜੀ, ਉਹ ਗੁਰੂਆਂ ਦੀ ਚੋਣ ਕਰਕੇ 100-100 ਸਿੰਘਾਂ ਦਾ ਟੁਕੜੀ ਬਣਾ ਕੇ ਉਹਨਾਂ ਨੇ ਇੱਕ ਇੱਕ ਜਥੇਦਾਰ ਥਾਪਿਆ। ਉਸ ਤੋਂ ਬਾਅਦ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਸਾਜਿਆ। ਸਤਿਗੁਰਾਂ ਨੇ ਗੁਰੂ ਗ੍ਰੰਥ, ਗੁਰੂ ਪੰਥ ਦਾ ਵਿਧਾਨ ਜੋ ਸੰਸਾਰ ਨੂੰ ਦੇਣਾ ਸੀ ਆਤਮਾ ਗ੍ਰੰਥ ਵਿੱਚ, ਅਤੇ ਇੱਕ ਪੰਜ ਸਰੀਰ ਜਿਹੜੇ ਹਨ ਉਹ ਸਤਿਗੁਰਾਂ ਨੇ ਖੜ੍ਹੇ ਕਰਨੇ ਸੀ, ਗੁਰੂ ਗ੍ਰੰਥ, ਗੁਰੂ ਪੰਥ। ਗੁਰੂ ਪੰਥ ਦੀ ਸਿਰਜਣਾ ਗੁਰੂ ਸਾਹਿਬ ਜੀ ਨੇ 1699 ਵਿਸਾਖੀ ਨੂੰ ਅਨੰਦਪੁਰ ਸਾਹਿਬ ਦੇ ਇੱਕ ਵੱਡੇ ਇਕੱਠ ਦੇ ਵਿੱਚ ਕੀਤੀ, ਸਮੁੱਚੀ ਸੰਗਤ ਦੀਆਂ ਇਕੱਤਰਤਾਂ 'ਚ। ਉਸ ਤੋਂ ਬਾਅਦ ਪੰਜ ਸਿੰਘਾਂ ਦੇ ਹੁਕਮ ਅਨੁਸਾਰ ਹੀ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਪੰਜਾਂ ਦੇ ਹੁਕਮ ਵਿੱਚ ਹੀ ਸਤਿਗੁਰਾਂ ਨੇ ਜੋ ਗਲੀ ਚਮਕੌਰ ਦੀ ਹੈ ਉਹਨੂੰ ਛੱਡਿਆ। ਉਸ ਤੋਂ ਬਾਅਦ ਨੰਦੇੜ ਦੀ ਧਰਤੀ 'ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਬਖਸ਼ੇ, ਪੰਜ ਸਿੰਘ ਬਖਸ਼ੇ, ਅਤੇ ਫਿਰ ਉਹਨਾਂ ਨੇ ਆਣ ਕੇ ਖਾਲਸਾ ਰਾਜ ਸਥਾਪਿਤ ਕੀਤਾ। ਇਹ ਜੋ ਸਤਿਗੁਰੂ ਜੀ ਨੇ ਸਾਰੇ ਸੰਸਾਰ ਦਾ ਭਲਾ ਕਰਨ ਵਾਸਤੇ ਪੰਜ ਪ੍ਰਧਾਨੀ ਸਿਸਟਮ ਸ਼ੁਰੂ ਕੀਤਾ ਸੀ, ਉਹ ਸਿਸਟਮ ਜੋ ਸਾਡੇ ਤੋਂ ਵਿਸਰ ਗਿਆ ਸੀ, ਉਸ ਦਾ ਹੋਕਾ ਦੇਣ ਵਾਸਤੇ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ ਜਾ ਰਹੇ ਹਾਂ। ਪਹਿਲਾਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਉਹ ਮਜਾਇਲਾਂ ਨੂੰ ਜਾ ਕੇ ਬੇਨਤੀ ਕੀਤੀ, ਉਹਨਾਂ ਨੇ ਪੰਜ ਸੂਰਮੇ ਚਿਣ ਰਹੇ ਨੇ। ਉਸ ਤੋਂ ਬਾਅਦ ਤਰਨ ਤਾਰਨ ਜ਼ਿਲ੍ਹੇ ਦਾ, ਫਿਰ ਅੰਮ੍ਰਿਤਸਰ ਜ਼ਿਲ੍ਹੇ ਨੂੰ ਜੋ ਹੈ ਇਹ ਸੰਗਤਾਂ ਨੇ ਲਿਆ ਹੈਗਾ, ਅਤੇ ਅੱਗੋਂ ਲੁਧਿਆਣਾ ਜੋ ਹੈ 20 ਤਰੀਕ ਦੀ ਤਰੀਕ ਲੁਧਿਆਣੇ ਲਈ ਹੈਗੀ ਹੈ। ਹੋਰ ਵੀ ਜਿਹੜੇ ਹੈਗੇ ਨੇ ਜ਼ਿਲ੍ਹੇ ਸਾਰੇ ਇਹ ਤਰੀਕਾ ਲੈ ਰਹੇ ਨੇ, ਅਤੇ ਅਸੀਂ ਸੰਗਤ ਨੂੰ ਬੇਨਤੀ ਕਰ ਰਹੇ ਹਾਂ ਕਿ ਸੰਗਤ ਜਿਹੜੀ ਹੈ ਪੰਜ ਸਿੰਘਾਂ ਦੀ ਚੋਣ ਕਰੇ, ਜਿਹੜੇ ਇਲੈਕਸ਼ਨ ਨਹੀਂ ਲੜਨਗੇ ਉਹਨਾਂ ਦੀ ਸਿਲੈਕਸ਼ਨ ਕਰੇ,
ਜਿਹੜੇ ਪੰਜ ਪੰਜ ਸੱਤ ਸੱਤ ਸਾਲ ਤੋਂ ਗੁਰਮੁਖ ਨੂੰ ਪੰਥ ਦੀ ਸੇਵਾ ਕਰ ਰਹੀਆਂ ਨੇ ਨਿਸ਼ਕਾਮ, ਉਹਨਾਂ ਨੂੰ ਹੋਕਾ ਦੇ ਰਹੇ ਹਾਂ ਕਿ ਸੰਗਤ ਜਿਹੜੀ ਹੈ ਉਹਨਾਂ ਦੀ ਸਿਲੈਕਸ਼ਨ ਕਰੇ। ਸਿਲੈਕਸ਼ਨ ਸਤਿਗੁਰੂ ਜੀ ਨੇ ਸਾਨੂੰ ਦਿੱਤੀ ਹੈ, ਇਲੈਕਸ਼ਨ ਸਾਡੇ ਗਲ ਪੈ ਗਈ ਹੈ, ਇਲੈਕਸ਼ਨ ਦੂਜੇ ਨੰਬਰ 'ਤੇ ਹੈ। ਪਹਿਲਾਂ ਸਿਲੈਕਸ਼ਨ ਕਰ ਲਓ ਪਿੰਡ ਪੱਧਰ 'ਤੇ, ਬਲਾਕ ਪੱਧਰ 'ਤੇ, ਜ਼ਿਲ੍ਹੇ ਪੱਧਰ 'ਤੇ, ਫਿਰ ਜਿਹੜੀ ਹੈਗੀ ਹੈ ਇਲੈਕਸ਼ਨ ਤੁਹਾਡੇ ਗਲ ਪਈ ਹੈ ਜਿਹੜੀ, ਇਹ ਤੁਸੀਂ ਲੜ ਲਿਓ ਜੇ ਬਾਅਦ ਦੇ ਵਿੱਚ। ਪਰ ਪਹਿਲਾਂ ਗੁਰਮੁਖਰੂਆਂ ਜਿਹੜੀਆਂ ਨੇ ਇਹ ਪਦਵੀਆਂ ਬਹੁਤ ਉੱਚੀਆਂ ਨੇ। ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਸਾਡੀ ਸੰਸਥਾ ਸਿਰਮੌਰ ਹੈ, ਇਹਦੇ ਲਾਇਕ ਬੰਦੇ ਚੁਣਨ ਵਾਸਤੇ ਅਸੀਂ ਹੋਕਾ ਦੇ ਰਹੇ ਹਾਂ, ਤਾਂ ਕਿ ਸੰਗਤ ਜਿਹੜੀ ਹੈ ਉਹਨੇ ਹੀ ਵੋਟਾਂ ਪਾਉਣੀਆਂ ਨੇ, ਉਹੀ ਕੈਂਡੀਡੇਟ ਦੇਵੇ, ਤਾਂ ਕਿ ਕੋਈ ਗਲਤ ਕੈਂਡੀਡੇਟ ਅੱਗੇ ਜਿਵੇਂ ਉਹਨਾਂ ਦੇ ਉੱਤੇ ਵਿਰਾਜਮਾਨ ਨਾ ਹੋਣ। ਸੰਗਤਾਂ ਪਹਿਲਾਂ ਸਿਲੈਕਸ਼ਨ ਕਰਨ, ਇਲੈਕਸ਼ਨ ਦੂਜੇ ਨੰਬਰ 'ਤੇ ਰੱਖਣ। ਸੋ ਸਮੁੱਚੀ ਕੌਮ ਨੂੰ ਸੱਦਾ, ਜਿੱਥੇ ਅਸੀਂ ਸਾਰੇ ਜ਼ਿਲ੍ਹਿਆਂ ਵਿੱਚ ਜਾ ਰਹੇ ਹਾਂ, ਸਮੁੱਚੀ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਇੱਕੋ ਇੱਕ ਸਤਿਗੁਰ ਦਾ ਰਸਤਾ ਜਿਹੜਾ ਸਾਨੂੰ ਦਿੱਤਾ ਗਾੜੀ ਦਾ, ਉਹਦੇ ਉੱਤੇ ਚੱਲ ਕੇ ਅਸੀਂ ਸਾਰੀ ਮਨੁੱਖਤਾ ਦਾ ਭਲਾ ਕਰ ਸਕਦੇ ਹਾਂ। ਸੋ ਇਸ ਕਰਕੇ ਅਸੀਂ ਇਹ ਕੰਮ ਜਿਹੜਾ ਆਪ ਜੀ ਨੇ ਜੋ ਕੱਚ ਕੀਤਾ ਹੈ, ਆਪਣੀ ਖਿੰਡੀ ਹੋਈ ਸਿੱਖ ਜਗਤ ਨੂੰ, ਮਨੁੱਖਤਾ ਨੂੰ ਇਕੱਠਿਆ ਕਰਨ ਲਈ, ਜਿਵੇਂ ਕਲਗੀਧਰ ਪਾਤਸ਼ਾਹ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਿੱਤਾ, ਪੰਜ ਪਿਆਰੇ ਦਿੱਤੇ ਸਾਨੂੰ, ਸੰਪੂਰਨਤਾ ਦੇ ਕੇ ਉਹਨਾਂ ਨੇ ਨਵਾਜਿਆ ਹੈ। ਲੇਕਿਨ ਅੱਜ ਅਸੀਂ ਖਿੰਡੇ ਗਏ ਹਾਂ, ਆਪ ਜੀ ਦੇ ਕਹਿਣ ਦਾ ਭਾਵ ਹੈ ਇਹਨਾਂ ਨੂੰ ਇਕੱਠਿਆ ਕਰਨ ਲਈ ਸਾਨੂੰ ਗਿਆਨ ਚਾਹੀਦਾ, ਸਾਨੂੰ ਸੋਝੀ ਚਾਹੀਦੀ, ਅਸੀਂ ਹੈ ਕੀ ਹਾਂ। ਆਪ ਇਹੀ ਕਹਿਣਾ ਚਾਹੁੰਦੇ ਹੋ, ਇਕੱਲੇ ਇਕੱਲੇ ਪਿੰਡ ਜਾ ਕੇ ਆਪ ਜੀ ਹੋਕਾ ਦਿਓਗੇ, ਇਕੱਲੇ ਇਕੱਲੇ ਲੋਕਾਂ ਨੂੰ ਜਗਾਓਗੇ, ਅਤੇ ਪੰਜ ਪ੍ਰਧਾਨਗੀ ਜਿਹੜੀ ਸਾਡੀ ਉਹ ਸਾਹਮਣੇ ਲਿਆਓਗੇ, ਸਿੱਖ ਜਗਤ ਦੀ ਪੰਜ ਪ੍ਰਧਾਨਗੀ ਸਿਰਮੌਰ ਹੈ। ਆਪ ਜੀ ਇਹੀ ਕਹਿਣਾ ਚਾਹੁੰਦੇ? ਇਹੋ ਹੀ ਕਹਿਣਾ ਚਾਹੁੰਦੇ ਹਾਂ, ਕਿਉਂਕਿ ਬਹੁਤ ਆਵਾਜ਼ਾਂ ਆ ਰਹੀਆਂ ਸੀ ਕਿ ਸਿੱਖ ਪੰਥ ਨੂੰ ਇਕੱਤਰ ਕੀਤਾ ਜਾਵੇ। ਅਸੀਂ ਕਿਹਾ ਸੰਗਤ ਇਕੱਠੀ ਹੋ ਜਾਓ, ਸੰਗਤ ਇਕੱਠੀ ਹੋ ਜਾਵੇ, ਜਿਹੜਾ ਇਕੱਲਾ ਇਕੱਲਾ ਬੰਦਾ ਆਪ ਨੂੰ ਪੰਥ ਸਮਝ ਰਿਹਾ, ਤਾਂ ਕਿ ਉਹਨਾਂ ਦੀ ਪਛਾਣ ਹੋ ਜਾਵੇ। ਗੁਰੂ ਸਾਹਿਬ ਜੀ ਦੇ ਪੰਜ ਪਿਆਰੇ ਥਾਪੇ ਸੀ, ਗੁਰੂ ਗ੍ਰੰਥ ਅਤੇ ਗੁਰੂ ਪੰਥ ਜੋ ਸਾਨੂੰ ਸਿਸਟਮ ਦਿੱਤਾ, ਉਸ ਅਧੀਨ ਹੀ ਭਲਾ ਹੋ ਸਕਦਾ ਮਨੁੱਖਤਾ ਦਾ। ਸੋ ਇਸ ਕਰਕੇ ਅਸੀਂ ਇਹ ਜਿਹੜਾ ਹੈਗਾ ਇਹ ਕਾਰਜ ਸਤਿਗੁਰਾਂ ਨੇ ਆਪ ਕੁਛ ਕਰਕੇ ਰੰਭਿਆ, ਅਤੇ ਸੰਗਤ ਨੇ ਕਰਾਉਣਾ ਹੈ। ਸੰਗਤ ਵੀ ਗੁਰੂ ਰੂਪ ਹੈ, ਇਸ ਕਰਕੇ ਸੰਗਤ ਇੱਕ ਹੋ ਜਾਵੇ, ਇਹ ਆਪੇ ਹੀ ਇੱਕ ਹੋ ਜਾਣਗੇ। ਇਹੋ ਹੀ ਬੇਨਤੀ ਪ੍ਰਵਾਨ ਕਰਨੀ। ਆਪ ਜੀ ਨੂੰ ਆਖਰੀ ਬੇਨਤੀ ਹੈ, ਜਿਵੇਂ ਆਪ ਜੀ ਨੇ ਬਹੁਤ ਪਿਆਰੀ ਗੱਲ ਕਹੀ ਕਿ ਪੰਚ ਪ੍ਰਵਾਨ, ਪੰਚ ਪ੍ਰਧਾਨ ਦੀ ਜਿਹੜੀ ਤਾਕਤ ਹੈ ਸਾਡੇ ਸਿੱਖ ਜਗਤ 'ਚ, ਪੂਰੀ ਦੁਨੀਆਂ 'ਚ ਆ ਰਹੀ ਹੈ। ਆਪ ਜੀ ਇਸ ਪੰਜ ਪ੍ਰਧਾਨ ਦੀ ਜਿਹੜੀ ਸਿੱਖਿਆ ਨੂੰ ਤੇਜ਼ ਕਰਕੇ ਘਰ ਘਰ ਪਹੁੰਚਾਉਣਾ ਚਾਹੁੰਦੇ ਜੋ, ਸੰਗਤਾਂ ਨੂੰ ਜਗਾਉਣਾ ਚਾਹੁੰਦੇ, ਦੱਸਣਾ ਚਾਹੁੰਦੇ ਜੋ, ਸੰਗਤ ਜੀ ਇਹ ਸਾਡਾ ਸੰਵਿਧਾਨ ਹੈ, ਇਹਨੂੰ ਪਛਾਣੀਏ। ਜਿਹੜਾ ਰਾਜ ਹੈ ਉਹਦੇ ਬਾਅਦ ਦੀ ਗੱਲ ਹੈ, ਪਹਿਲਾਂ ਆਪਣੇ ਆਪ ਨੂੰ ਪਛਾਣਨਾ ਜ਼ਰੂਰੀ ਹੈ, ਰਾਜ ਸਾਡੇ ਹੱਥਾਂ 'ਚ ਆਪਣੇ ਆਪ ਹੀ ਆ ਜਾਏਗਾ। ਆਪ ਇਹੀ ਕਹਿਣਾ ਚਾਹੁੰਦੇ ਜੋ? ਅਸੀਂ ਸਤਿਗੁਰਾਂ ਨੇ ਜੋ ਸਾਨੂੰ ਦਿੱਤਾ ਸੰਸਾਰ ਨੂੰ, ਉਹ ਸਿਲੈਕਸ਼ਨ ਦਿੱਤੀ ਹੈ, ਕਿਹੜੀ ਪੋਸਟ 'ਤੇ ਕਿਹੜਾ ਬੰਦਾ ਲਾਇਕ ਹੈ, ਉਹ ਇਸ ਕਰਕੇ ਸਿਲੈਕਸ਼ਨ ਦਾ ਰਸਤਾ ਹੀ ਸਿੱਖ ਨੂੰ ਚੁਣਨਾ ਚਾਹੀਦਾ। ਸਿਲੈਕਸ਼ਨ ਕਰਕੇ ਅਸੀਂ ਉਹਨਾਂ ਸਿੱਖਾਂ ਨੂੰ ਲਿਆ ਸਕਦੇ ਹੈਗੇ ਜਿਹੜਾ ਸਰਬੱਤ ਦਾ ਭਲਾ ਕਰ ਸਕਦੇ ਨੇ। ਤੋ ਸਾਡੀਆਂ ਸਿਰਮੌਰ ਸੰਸਥਾਵਾਂ ਨੇ ਸਾਡੇ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਹੈ ਉਹ ਦੁਨੀਆਂ 'ਚ ਫੈਲਾਉਣ ਲਈ ਅਸੀਂ ਹਰ ਕੋਨੇ ਦੇ ਵਿੱਚ ਪੰਜ ਪੰਜ ਸਿੰਘਾਂ ਦੀ ਪੰਚਾਇਤ ਖੜੀ ਕਰ ਰਹੇ ਹਾਂ। ਉਹ ਜਿਹੜੇ ਗੁਰਮੁਖ ਰੂਹਾਂ ਜਿਹੜੀਆਂ ਨਿਤਨੇਮੀ ਨੇ ਸੇਵਾ ਕਰ ਰਹੀਆਂ ਨੇ ਪੰਥ ਦੀਆਂ ਨਿਸ਼ਾਮ, ਕਿਉਂ ਗੁਰੂ ਸਾਹਿਬ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸ ਧਾਰ ਅਨੁਸਾਰ ਜਿਹੜੇ ਸਿੰਘ ਚੱਲਦੇ ਨੇ ਉਹਨਾਂ ਦੀ ਚੋਣ ਕਰਕੇ ਅਸੀਂ ਸਾਰੀ ਮਨੁੱਖਤਾ ਦਾ ਭਲਾ ਕਰ ਸਕਦੇ। ਅੱਛਾ ਜੀ, ਆਪ ਜੀ ਨੇ ਇਹ ਕਿਹਾ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਸਿੱਖ ਜਗਤ ਦੀ, ਉਹਨੂੰ ਪਰਖ ਕੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਜਿਹੜੀ ਬਣਾਈ ਹੈ ਸਾਡੇ ਸਿੱਖ ਜਗਤ ਦੀ, ਉਹਨੂੰ ਪਛਾਣਨਾ ਬਹੁਤ ਜ਼ਰੂਰੀ ਹੈ, ਤਾਂ ਹੀ ਵਧੀਆ ਸਮਾਜ ਸਾਡਾ ਬਣ ਸਕਦਾ। ਉਹਨੂੰ ਪਛਾਣ ਕੇ ਫਿਰ ਹੀ ਅੱਗੇ ਲਿਆਈਏ ਮੋਟ ਵੱਲ। ਆਪ ਜੀ ਇਹੀ ਕਹੀ ਜੀ? ਹਾਂਜੀ ਹਾਂਜੀ। ਅੱਛਾ ਜੀ, ਬਾਬਾ ਜੀ ਆਪ ਜੀ ਨੇ ਸਾਡੇ ਸਿਰ ਨੂੰ ਦਰਦ 'ਤੇ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਸਿੰਘਾ ਟੀਮ ਅਤੇ ਜਸ ਧੁਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ, ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ 'ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, ਜੀ ਸਿੰਘਾ ਟੀਵੀ ਚੈਨਲ ਤੁਹਾਡਾ ਆਪਣਾ ਚੈਨਲ ਹੈ, ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 97793-19462, 98726-35913।